हाँ जी ਮਿਸਟਰ ਪੇਂਡੂ ਟਰੈਕਟਰ ਮਾਡਲਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦੇ ਆਈਕਨ ਨੂੰ ਪ੍ਰੈਸ ਕਰੋ ਸਾਡੀਆਂ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੋ ਸਵਾਗਤ ਹੈ ਅੱਜ ਦੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਨਬਾਕਸਿੰਗ ਕਰਨ ਲੱਗੇ ਹਾਂ। ਐਮਾਜ਼ੋਨ ਤੋਂ ਇੱਕ ਰਿਮੋਟ ਮੰਗਾਇਆ ਸੀ ਆਪਾਂ 2 ਚੈਨਲ ਰਿਮੋਟ ਤੇ ਉਹਦੀ ਅਨਬਾਕਸਿੰਗ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਦੂਸਰੀਆਂ ਵੈਬਸਾਈਟਸ ਨੇ ਉਹ ਚੱਲ ਨਹੀਂ ਰਹੀਆਂ ਹਜੇ, ਤੇ ਇਸ ਕਰਕੇ ਜਿਹੜੇ ਆ ਦੂਸਰੇ ਰਿਮੋਟ ਨੇ ਆਪਣੇ 3 ਚੈਨਲ ਜਾਂ 4 ਚੈਨਲ ਵਾਲੇ ਜਿਹੜੇ ਆਪਾਂ ਟਰੈਕਟਰਾਂ 'ਚ ਯੂਜ਼ ਕਰਨੇ ਅੱਗੇ ਉਹ ਮਿਲ ਨਹੀਂ ਰਹੇ ਹਜੇ ਤੱਕ। ਇਸ ਕਰਕੇ ਜਿਹੜਾ ਵੀ ਰਿਮੋਟ ਆਪਾਂ ਨੂੰ ਐਮਾਜ਼ੋਨ 'ਤੇ ਅਵੇਲੇਬਲ ਮਿਲਿਆ ਉਸ ਟਾਈਮ 'ਤੇ ਆਪਾਂ ਸਾਰੇ ਜਿਹੜੇ ਆਰਡਰ ਕਰਤੇ ਉਹਨਾਂ 'ਚੋਂ ਇੱਕ ਰਿਮੋਟ ਹੈ। ਇਹ ਕੋਈ ਜ਼ਿਆਦਾ ਇਹਦੇ 'ਚ ਫੰਕਸ਼ਨ ਨਹੀਂ ਹੈ, ਬਹੁਤ ਹੀ ਸਿੰਪਲ ਜਿਹਾ ਰਿਮੋਟ ਹੈ। ਤੁਹਾਨੂੰ ਵਿਖਾ ਦਿੰਦੇ ਹਾਂ, ਪ੍ਰਾਈਸ ਇਹਦਾ ਵੀ ਤੁਸੀਂ ਇੱਥੇ ਵੇਖ ਸਕਦੇ ਹੋ। ਠੀਕ ਹੈ, ਦੇਖੋ ਜੀ 860 ਰੁਪਏ ਦਾ ਇਹ ਜਿਹੜਾ ਰਿਮੋਟ ਹੈ। 2 ਚੈਨਲ ਰਿਮੋਟ ਹੈ, ਬਾਕੀ ਅੱਗੇ ਤੁਹਾਨੂੰ ਵਿਖਾ ਦੇਣਾ ਮੈਂ ਸਾਰਾ। ਠੀਕ ਹੈ ਜੀ, ਤੇ ਮੈਂ ਵੀ ਇਹ ਆਈ ਥਿੰਕ ਅਵੇਲੇਬਲ ਹੋਊਗਾ ਮੌਕੇ 'ਤੇ। ਮੈਂ ਹੁਣ ਤਾਂ ਚੈੱਕ ਨਹੀਂ ਕੀਤਾ ਕਿਉਂਕਿ ਕਾਫੀ ਟਾਈਮ ਹੋ ਗਿਆ ਮੇਰੇ ਕੋਲ ਆਏ ਨੂੰ। हाँ इनका बिल है मे भी या फिर आ बिल होगा। आप रख लेंगे साम के, इसमें का ही बिल होगा। एक आ चीज़ आई जिन्हें बेच पता नहीं की है। बाकी डब्बा खाली है, इदा जो कवर किया है। पटाके मारने से अपन बहुत सारा नाल मिल गया फोम। वेले बह के मारा पटाके आप कर देने साइड से। आ देखो जी, आ जी अपना रिमोट। ਇਹਦੇ ਵਿੱਚ ਨਟ ਦਿੱਤੇ ਹੋਏ ਨੇ। ਇਹਦਾ ਆ ਜਿਹੜੀ ਬੋਡੀ ਹੈ ਇਹਨੂੰ ਆਪਾਂ ਯੂਜ਼ ਚਲਾਉਣਾ ਹੈ ਉਹਦੇ ਵਾਸਤੇ, ਤੇ ਇਹਨੂੰ ਬਾਅਦ ਚੋਂ ਆਪਾਂ ਅਸੈਂਬਲ ਕਰਾਂਗੇ। ਫਿਲਹਾਲ ਪਹਿਲਾਂ ਆਪਣਾ ਜਿਹੜਾ ਰਿਮੋਟ ਤੇ ਰਿਸੀਵਰ ਵੇਖ ਲੈਣੇ ਆਪਾਂ। ਆ ਵੇਖੋ ਜੀ, ਦੇਸੀ ਜੁਗਾੜ ਹੀ ਇੱਕ ਹਿਸਾਬ ਦਾ। ਆ ਵੇਖ ਸਕਦੇ ਹੋ ਜੀ, ਆਪਣਾ ਰਿਮੋਟ ਹੈ। ਆ ਜੀ ਰਿਸੀਵਰ, ਯਾਨੀ ਕਿ ਇਹਦੀਆਂ ਮੋਟਰਾਂ ਕਨੈਕਟ ਹੋਣਗੀਆਂ। ਇੱਥੋਂ ਜਿਹੜਾ ਆਪਾਂ ਇਹਨੂੰ ਕਮਾਂਡ ਦੇ ਸਕਦੇ ਹਾਂ। ਠੀਕ ਹੈ, 2 ਚੈਨਲ ਹੈ, ਯਾਨੀ ਕਿ 2 ਮੋਟਰਾਂ ਲੱਗਣਗੀਆਂ। ਜਿਵੇਂ ਅੱਗੇ ਪਿੱਛੇ ਵਾਸਤੇ ਆ ਹੋ ਗਈ, ਲੈਫਟ ਰਾਈਟ ਕਰਨਾ ਹੈ, ਅੱਗੇ ਪਿੱਛੇ ਕਰਨਾ, ਜੋ ਵੀ ਕਰਨਾ ਹੈ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਚੈਨਲ 1 ਹੈ, ਚੈਨਲ 2 ਹੈ। ਠੀਕ ਹੈ, ਇੱਦਾਂ ਹੀ ਸਿੱਧਾ ਹੁੰਦਾ। ਆ ਵੇਖੋ ਜੀ, ਇੱਥੇ ਇਹਦੀ ਜਿਹੜੀ ਹੈ ਬੈਟਰੀ ਕਨੈਕਟ ਹੁੰਦੀ ਹੈ ਜੀ, ਅਤੇ ਆ ਇਹਦਾ ਐਂਟੀਨਾ ਹੋ ਗਿਆ ਰੇਂਜ ਵਾਸਤੇ। ਠੀਕ ਹੈ ਜੀ, ਆ ਬੈਟਰੀ ਵਾਸਤੇ 2 ਤਾਰਾਂ ਦਿੱਤੀਆਂ ਹੋਈਆਂ। ਅਤੇ ਇਹਦੇ ਵਿੱਚ ਹੋਰ ਵੀ ਕਈ ਇੱਥੇ ਸ਼ੂ ਨੇ, ਇੱਦਾਂ ਦੇ ਫਿਊਜ਼ ਟਾਈਪ ਵੀ ਆਪਾਂ ਕਹਿ ਸਕਦੇ ਹਾਂ। ਕੋਈ ਇੱਦਾਂ ਨਿਕਲ ਜਾਂਦੇ ਨੇ, ਇਹਨਾਂ ਦਾ ਮੈਨੂੰ ਪਤਾ ਨਹੀਂ ਗਾ। ਠੀਕ ਹੈ, ਅਤੇ ਨਾ ਹੀ ਆਪਾਂ ਇਹਨਾਂ ਦੇ ਜ਼ਿਆਦਾ ਪੰਗੇ ਲੈਣੇ ਆ, ਆਪਾਂ ਤਾਂ ਸਿੰਪਲੀ ਬਸ ਇਹਨੂੰ ਚਲਾਉਣਾ ਹੈ। ਅਤੇ 2 ਚੈਨਲ ਹੈ। ਇਹਦਾ ਜਿਹੜਾ ਇੱਕ ਹੀ ਖਾਸੀਅਤ ਹੈ ਕਿ 12 ਵੋਲਟ 'ਤੇ ਵੀ ਇਹਨੂੰ ਆਪਾਂ ਚਲਾ ਸਕਦੇ ਹਾਂ। ਨੋਰਮਲੀ 12 ਵੋਲਟ 'ਤੇ ਆਪਾਂ ਨੂੰ ਛੇਤੀ ਕਿਤੇ ਰਿਮੋਟ ਮਿਲਦਾ ਨਹੀਂ ਗਾ। ਠੀਕ ਹੈ, ਇਹਨੂੰ ਜਿਹੜਾ ਆਪਾਂ ਡਾਇਰੈਕਟ 12 ਵੋਲਟ 'ਤੇ ਵੀ ਜਿਹੜਾ ਓਪਰੇਟ ਕਰ ਸਕਦੇ ਹਾਂ। ਯਾਨੀ ਕਿ ਦੋਵਾਂ ਨੂੰ ਹੀ ਇੱਥੇ ਤੁਸੀਂ ਵੇਖ ਲਓ, ਇੱਥੇ ਲਿਖਿਆ ਹੋਇਆ 9 ਤੋਂ 12 ਵੋਲਟ, ਅਤੇ ਇੱਥੇ ਵੀ ਲਿਖਿਆ ਹੋਇਆ 9 ਤੋਂ 12 ਵੋਲਟ। ਠੀਕ ਹੈ ਜੀ, ਯਾਨੀ ਕਿ 12 ਵੋਲਟ ਦੀ ਬੈਟਰੀ ਜਿਹੜੀ ਦੋਵਾਂ ਨਾਲ ਕਨੈਕਟ ਕਰ ਸਕਦੇ ਆ ਵੀ 12 ਵੋਲਟ 'ਤੇ ਚੱਲੂਗਾ, ਆ ਵੀ 12 ਵੋਲਟ 'ਤੇ ਹੀ ਚੱਲੂਗਾ। ਅਤੇ ਇਸ ਦਾ ਇੱਕ ਹੀ ਪ੍ਰੋਬਲਮ ਹੈ, ਜਾਂ ਪ੍ਰੋਬਲਮ ਨਹੀਂ ਕਹਿ ਸਕਦੇ, ਇੱਕ ਇਹਦਾ ਡਿਸਐਡਵਾਂਟੇਜ ਇਹੀ ਹੈ ਕਿ ਇਹਦੇ ਵਿੱਚ ਕੰਟਰੋਲਰ ਨਹੀਂ ਮਿਲਦਾ ਆਪਾਂ ਨੂੰ ਸਪੀਡ ਵਾਸਤੇ। ਇੱਕ ਨੋਰਮਲੀ ਜਿੱਦਾਂ ਆਪਾਂ ਟਰੈਕਟਰ ਚਲਾਉਂਦੇ ਹਾਂ, ਥੋੜ੍ਹੀ ਜਿਹੀ ਸਪੀਡ ਕਰਨੀ ਹੈ ਜਾਂ ਘਟਾਉਣੀ ਹੈ, ਠੀਕ ਹੈ, ਉਹ ਆਪਾਂ ਦੂਸਰੇ ਆਪਣੇ ਰਿਮੋਟਾਂ ਤੋਂ ਕਰ ਲੈਂਦੇ ਹਾਂ। ਇੱਦਾਂ ਦੇ ਜਿਹੜੇ ਆਪਣੇ ਟਰਾਂਸਮੀਟਰ ਹੁੰਦੇ ਨੇ ਕਿ ਆਪਾਂ ਜਿੰਨਾ ਥੋਟਲ ਦਾਂਗੇ ਉਹਨਾਂ ਟਰੈਕਟਰ ਜਿਵੇਂ ਅੱਗੇ ਚੱਲੂਗਾ। ਠੀਕ ਹੈ, ਪਰ ਜਿਹੜਾ ਆਹ ਰਿਮੋਟ ਹੈ ਇਹ ਡਾਇਰੈਕਟ ਹੀ ਹੈ। ਠੀਕ ਹੈ, ਇੱਕ ਵਾਰੀ ਪ੍ਰੈਸ ਕਰ ਦਾਂਗੇ ਪੂਰਾ 12 ਵੋਲਟ ਜਿਹੜਾ ਆਪਣੀ ਮੋਟਰ ਨੂੰ ਦਊਗਾ, ਅਤੇ ਉਦੋਂ ਬਾਅਦ ਉਹ ਸਿੱਧਾ ਚੱਲੂਗੀ। ਇਹਦੇ ਨਾਲ ਦਾ ਆਪਣੇ ਕੋਲ ਪਹਿਲਾਂ ਵੀ ਇੱਕ ਰਿਮੋਟ ਹੈਗਾ ਸੀਗਾ ਨਹੀਂ, ਹਜੇ ਵੀ ਹੈਗਾ ਹੈ। ਮੈਂ ਤੁਹਾਨੂੰ ਵਿਖਾਉਣਾ। ਹਾਂ ਵੇਖੋ ਜੀ, ਹਾਲਤ ਬੁਰੀ ਹੈ ਇਹਦੀ। ਵੇਖੋ ਜੀ, ਇਹ ਵੀ ਇੱਦਾਂ ਦਾ ਹੀ ਹੈ ਜਿੱਦਾਂ ਇੱਕ ਵਾਰੀ ਪ੍ਰੈਸ ਹੁੰਦਾ। ਠੀਕ ਹੈ, ਪਹਿਲਾਂ ਇਹਦੀ ਵੀ ਅਨਬਾਕਸਿੰਗ ਕੀਤੀ ਹੋਈ ਹੈ ਮੈਂ, ਤੁਸੀਂ ਵੇਖ ਲਓ, ਚੈਨਲ 'ਤੇ ਵੀਡੀਓ ਮਿਲ ਜੂ ਤੁਹਾਨੂੰ। ਇਹ ਥੋੜ੍ਹਾ ਜਿਹਾ ਇਸ ਹਿਸਾਬ ਨਾਲ ਸਸਤਾ ਹੀ ਪੈਂਦਾ ਕਿਉਂਕਿ 1100 ਰੁਪਏ ਦਾ ਮੈਂ ਵੀ ਆਇਆ ਸੀ ਉਦੋਂ ਹੀ, ਅਤੇ ਇਸ ਦੀ ਕੁਆਲਿਟੀ ਵੀ ਵਧੀਆ ਹੈ, ਅਤੇ ਚੈਨਲ ਵੀ ਇਹ 3 ਨੇ। ਅਤੇ ਆਹ ਜਿਵੇਂ 850 ਦਾ ਹੈ, 2 ਹੀ ਚੈਨਲ ਨੇ ਇਹਦੇ ਵਿੱਚ, ਅਤੇ ਸਾਈਜ਼ ਵੀ ਇਹਦਾ ਕਾਫੀ ਜ਼ਿਆਦਾ ਵੱਡਾ ਹੈ। ਇਹਦਾ ਸਾਈਜ਼ ਇੰਨਾ ਵੱਡਾ ਨਹੀਂ ਸੀ, ਇਹਦਾ ਰਿਸੀਵਰ ਵੀ ਛੋਟਾ ਹੀ ਸੀ। ਚਲੋ ਬਾਕੀ ਆਪਾਂ ਇਹਦੀ ਗੱਲ ਕਰਦੇ ਹੁਣ। ਠੀਕ ਹੈ, ਇੱਦਾਂ ਦਾ ਜੀ ਆ ਵੇਖੋ ਰਿਸੀਵਰ ਹੈ, ਆ ਆਪਣਾ ਰਿਮੋਟ। ਇਹਨੂੰ ਆਪਾਂ ਇਹਦੇ ਵਿੱਚ ਫਿੱਟ ਕਰ ਸਕਦੇ ਹਾਂ। ਇੱਥੇ ਮੈਂ ਵੀ ਇਸ ਤਰੀਕੇ ਨਾਲ ਫਿੱਟ ਹੋਊਗਾ ਇੱਦਾਂ। ਠੀਕ ਹੈ, ਉਹ ਆਪਾਂ ਅੱਗੇ ਕਰ ਲੈਂਦੇ ਹਾਂ। ਫਿਲਹਾਲ ਇਹਨੂੰ ਸਭ ਨਾਲੋਂ ਪਹਿਲਾਂ ਆਪਾਂ ਚਲਾ ਕੇ ਵੇਖਦੇ ਹਾਂ ਕਿ ਕੰਮ ਕਰਦਾ ਪਿਆ, ਕਿਉਂਕਿ ਨੋਰਮਲੀ ਇੱਦਾਂ ਦਾ ਹੀ ਹੁੰਦਾ ਮੇਰੇ ਨਾਲ
ਸਮਾਨ ਆਉਂਦਾ ਰਿਮੋਟ ਤੋਂ ਰਿਲੇਟਡ ਤੇ ਉਹ ਚੱਲਦਾ ਹੀ ਨਹੀਂਗਾ। ਤੇ ਅੱਜ ਦੇ ਟਾਈਮ 'ਚ ਰਿਪਲੇਸ ਵੀ ਨਹੀਂ ਛੇਤੀ ਕਿਤੇ ਹੁੰਦੇ। ਬਾਕੀ ਚਲੋ ਆਪਾਂ ਇਹਨੂੰ ਚਲਾ ਕੇ ਵੇਖ ਲੈਣੇ ਕਿਉਂਕਿ ਦੇਸੀ ਜਿਹਾ ਜਗਾੜ ਹੀ ਹੈ, ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ। ਤੇ ਇਸ ਕਰਕੇ ਦੋਵਾਂ ਨੂੰ ਆਪਾਂ 12 ਵੋਲਟ ਦਿੰਦੇ ਹਾਂ ਪਾਵਰ ਤੇ ਮੋਟਰ ਵਗੈਰਾ ਕਨੈਕਟ ਕਰਦੇ ਹਾਂ। ਠੀਕ ਹੈ ਜੀ। ਲਓ ਜੀ ਕਨੈਕਸ਼ਨ ਆਪਾਂ ਦੇਤਾ ਹੈ। ਠੀਕ ਹੈ, ਕਨੈਕਸ਼ਨ ਦੇਣ ਲੱਗੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਜਿਹੜੀ ਅੱਜ ਦਾ ਲਾਲ ਵਾਇਰ ਹੈ ਇਹ ਪਲੱਸ ਦੀ ਹੈ, ਕਾਲੀ ਮਾਈਨਸ ਦੀ ਹੈ। ਠੀਕ ਹੈ, ਇਸ ਕਰਕੇ ਥੋੜਾ ਧਿਆਨ ਦੇ ਕੇ ਫਿਰ ਇਹਦੀ ਪਾਵਰ ਤੁਸੀਂ ਦੇਣੀ ਸਪਲਾਈ, ਨਹੀਂ ਤਾਂ ਹੋ ਸਕਦਾ ਕਿ ਫਿਊਜ਼ ਉੱਡ ਜੇ ਜਾਂ ਸੜ ਸਕਦਾ। ਠੀਕ ਹੈ ਜੀ। ਤੇ ਦੂਜੀ ਸਾਈਡ ਆਪਾਂ ਇੱਕ ਮੋਟਰ ਵੀ ਕਨੈਕਟ ਕਰਤੀ ਹੈ। ਫਿਲਹਾਲ ਆਪਣੇ ਕੋਲ ਜਿੱਦਾਂ ਸਿੰਗਲ ਤਾਰ ਇੱਕ ਹੀ ਮੋਟਰ ਹੈ, ਇੱਕ ਵਾਰੀ ਆਪਾਂ ਚੈਨਲ 1 ਤੇ ਕਨੈਕਟ ਕਰ ਲੈਣੇ, ਫਿਰ ਚੈਨਲ 2 ਤੇ ਵੀ ਕਰ ਲਾਂਗੇ। ਠੀਕ ਹੈ, ਫਿਲਹਾਲ ਜੇ ਮੈਨੂੰ ਪਤਾ ਨਹੀਂ ਗਾ ਚੈਨਲ 1 ਨਾਲ ਕਨੈਕਟ ਹੈ ਕਿ 2 ਨਾਲ। ਠੀਕ ਹੈ, ਇੱਥੇ ਜਿੱਦਾਂ ABCD ਲਿਖਿਆ ਹੋਇਆ ਆਪਾਂ ਇਹਦੇ ਤੋਂ ਵੇਖਦੇ ਹਾਂ। ਦੇਖੋ ਜੀ A ਤੇ B ਤੇ ਕੋਈ ਰਿਸਪੌਂਸ ਨਹੀਂ ਦੇ ਰਹੀ, यानी कि ਇਹਦੇ ਨਾਲ ਕਨੈਕਟ ਹੈ। ਤੇ ਆਪਣੀ ਤਾਰ ਥੋੜੀ ਜਿਹੀ ਹਿੱਲਣ ਦੀ ਬੈਟਰੀ 'ਚੋਂ। ਠੀਕ ਹੈ ਜੀ, ਹੁਣ ਸੈੱਟ ਹੋ ਗਈ ਹੈ। ਤੇ C ਤੇ D ਆਪਾਂ ਯੂਜ਼ ਕਰਕੇ ਵੇਖਦੇ ਹਾਂ। ਠੀਕ ਹੈ, ਉਦੋਂ ਤਾਰ ਹਿੱਲ ਗਈ ਸੀ ਤਾਂ ਆਪਾਂ ਨੂੰ ਪਤਾ ਨਹੀਂ ਲੱਗਾ। A ਤੇ B ਵਾਲੇ 'ਚ ਆਪਾਂ ਆਪਸ਼ਨ 'ਚ ਲੱਗਾ ਹੋਇਆ ਜਿਹੜਾ ਫਸਟ ਹੈ। ਠੀਕ ਹੈ, ਇੱਥੇ ਲਿਖਿਆ ਹੋਇਆ ਜਿੱਦਾਂ ਰਾਈਟ ਮੋਟਰ ਲਿਖੀ ਹੋਈ ਹੈ, ਲੈਫਟ ਮੋਟਰ ਲਿਖੀ ਹੋਈ ਹੈ, ਉਹ ਆਪਾਂ ਆਪਦੇ ਹਿਸਾਬ ਨਾਲ ਲਾ ਸਕਦੇ ਹਾਂ। ठीक है, राइट जिदा इधरली साइड की मोटर परलियाँ ने, लैफ्ट यानी कि इधरली साइड दी मोटर होरलियाँ इत्थे लावां। ठीक है, जिहड़ा आपां लाया होया ए तो आपां वेखने आ देखो जी मोटर एन घुमदी है, बी तो पिछे नूं घुमदी है। देखो जी इदां मोटर घुमदी है। ठीक है, बाकी आपां बदल के वेख लैने एक बारी चैनल 2 ते आपां जिहड़ी मोटर फिट कर लैने। लो जी मोटर आप चैनल 2 ते फिट कर लिए। लो जी जी मोटर अपनी सही काम कर रही है, यानी मौके पर रिमोट अपने सही ने। ठीक है, लाइट दोवां ते चल रही है। ये जी ग्रीन है ये उदों जगदी है जो कनैक्ट नहीं होंदा। ठीक है, जो शुरुआत जो आप लाने ना उस तो बाद जो कनैक्ट हो जाता है ट्रांसमीटर रिसीवर दोवें, उदों फिर ग्रीन लाइट बंद हो जाती। जो चैनल आप बटन नपते हैं उदों फिर ग्रीन लाइट जगती है। ठीक है, जिवें आप चैनल हाँ इधरला मैं नपन दियाँ उदों ग्रीन लाइट जगती है, जो भी कमांड मिलती है। ठीक है, चैनल तो उदों ग्रीन लाइट जगूगी। बाकी ठीक है चलो काम चलाऊ है इहदे। वैसे ट्रैक्टर च नॉर्मली यूज़ नहीं आप कर सकते, जे आप सिंपल जो ट्रैक्टर बनाने उन्होंने। हाँ जे आप चैन वाला कोई टैंक वगैरह या इस तरह का ट्रैक्टर बनाते हैं जिहदे लैफ्ट राइट टायर चलने उनके काम दे सकती है। ठीक है, वो अगे आप वेखांगे बनावांगे तो यूज़ करांगे, या कोई होर प्रोजैक्ट आप बनाया इदां दा उहदे च रिमोट यूज़ कर सकते हैं। तुसीं जे मंगाउणा चाहुंदे हो डिस्क्रिप्शन च लिंक मिल जूगा, उत्थों बाय कर लिओ। प्राइस तुहानूं मैं विखाता है, दस भी दिता है। ठीक है जी, तो बाकी अगे आप जो इहदे फिट कर लेने आ जिहड़ा इहदा फ्रेम जिहा दिता होया तो इहदे च आप फिट कर लेने उस तो बाद सारा जिहड़ा अपना सही है। ठीक है जी। लो जी अपना जिहड़ा रिमोट है फिट हो चुका है, तुसीं वेख सकते हो। अगे ट्रैक्टरां दी होर वीडियोज़ आ जाएंगी बहुत जल्दी, कल्टीवेटर की वीडियो बहुत जल्दी आ जूगी बस नैक्सट। तो उस तो बाद अगे होर ट्रैक्टर आप बनावांगे ट्राली वगैरह। ठीक है, अगे आने वाली वीडियोज़ से तुहानूं पता लग जूगा। तो जिहड़े मेरे चैनल ते नवे ने सबसक्राइब कर लिओ। वीडियो वेखण लई बहुत बहुत धन्नवाद जी। चंगी लगी होवे लाइक शेयर कमेंट जरूर करियो। हाँ जी, मिस्टर पेंडू ट्रैक्टर मॉडल्स चैनल नूं सबसक्राइब करो ਅਤੇ ਬੈਲ ਦੇ ਆਈਕਨ ਨੂੰ ਪ੍ਰੈਸ ਕਰੋ। ਸਾਡੀਆਂ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ